एक ना तू मेरी एक गल याद रखी, आ रिकॉर्ड करके पाई भावें ना पाई, कला मूसे वाल नहीं मरिया। जिहड़ा कलाकार गैंगस्टरां नूं एजेंसियां नूं पैसे देण हटू, उदों बाद एक दो कलाकार होर मरनगे। ये सब तो की सी ना, ये देणों हट गए किसी नूं पैसे, मेरा दिल कहिंदा पैसे देणों हट गया। दूजे कलाकारां नूं हो गया भी जे इहनूं मारता, दूजे उहनां नूं गैंगस्टरां नूं हो गया सॉरी कि जे इहनूं मारता तां बड़े कलाकार डर जाणगे, तो डर भी गए भाई। हुण परमीश वर्मे नूं तुसीं की मानते हो जिउंदा? मैं तुहानूं कदे भी जिउंदा नहीं मानदा, मैं कदे परमीश वर्मा नूं जिउंदा नहीं मानदा। जिउंदा इसलिए नहीं मानदा, उहदे गोली बज्जी सी, उहदी किस्मत चंगी सी, बच गया। मारन वाले ने तां कसम नहीं छड्डी सी, ठीक है, उहदे पट ते इत्थे बैक ते गोली बज गई, बच गया। पर मारन वाले ने थोड़ी मारी सी भी तैनूं मैं एक गोली मार के वार्निंग देना, उहने तां भाई मारना सी। अज्ज आपां सिंपल जी गल है, तूं भी आपदे कमरे च सोटी रख के पैना भी, जे कंध कंध टप्पिया चोर मैं सोटी तां मार दूं, बट जे उहदे कोले पिस्तौल होया तेरी सोटी की करूं? तू भी सोचेगा, तू भी एक पत्रकार है, तू रोज़ जाना है, ठीक है, बड़े बड़े कलाकारां कोले जाना है, पर वो बंदे की सोच नहीं गलत हैगी सी, ठीक है। साडे समाज ने उदों पता की असी ना लोग एक सिर्फ नैगेटिव पॉइंट बोलना, उन्हें बथेरा कहा भी मेरा पॉजिटिव पॉइंट हैगा भाई, देख लो देख लो देख लो देख लो, किसी ने सुनी नहीं। तू तेरी इंटरव्यू मैं देखिया, तू वधिया कीता, बड़े पत्रकारां ने उन्हें निंदिया बहुत खिचिया, असल ना इत्थे पत्रकार हुण लग रहे ना, कारण इन्हां सब तो बहुत चंगा कीता। मेरी गल दे ना, गुस्सा ना करी, ये जिहड़े बहुत पत्रकार मैं उत्थे देख के आया, मैंने उत्थे एक बाई कहिंदा कुछ बोलना चाहुंदा, मैं कहना तेरा एक परसनली दिलों धन्नवाद करना चाहुंदा है कि तू जदों ना तू कहा सी मूसे वाले नूं आके, कहिंदा बई सिक्योरिटी वध गई, फैन कदे दूर तां नहीं हो जाणगे, ते उहनें तैनूं इक गल कही सी, ठीक है, कहिंदा बई तू उत्थे खड़ा सी सिद्धा आ गया, सानू वो प्यारे है जिन्हां दे पैरां चप्पल है, हाँ जिन्हां दे पैरां चप्पल है, जिहदे गुची वाला आ गया सानू वो प्यारा नहीं। तुसीं पंजाब च किन्ने कलाकार है? तू हर एक दी इंटरव्यू कीती हुई है, जट बाबे टैलीविजन तेरा बहुत मशहूर है। जिहड़े बंदे ने तुसीं किसे कलाकार तो पुछ लो भी खालिस्तान की डेफिनेशन की है, सानू कलाकार पता की कहू, आप क्वेंट कट दी गल कमांड ने गल कमांड दे, सानू पुछ लू महाराजा रणजीत सिंह दा राज, कहणगे कट दी इह ना सी। वो बंदे ने देखो खालिस्तान की डेफिनेशन दी है ना, महाराजा रणजीत सिंह की डेफिनेशन दी, ठीक है, हथियारों बारे दी कि जे 84 च साडे कोले हथियार नहीं सी ਤਾਂ ਸਾਡਾ ਕਾਂਡ ਹੋਇਆ, ਜੇ 84 ਚ ਸਾਡੇ ਕੋਲ ਹਥਿਆਰ ਹੁੰਦੇ ਸਾਡਾ ਐਡਾ ਕਾਂਡ ਨਹੀਂ ਹੋਣਾ ਸੀ। ਜਿਹੜੇ 5-7 ਸ਼ੂਟਰ ਸੀ ਉਹ ਨਸ਼ੇੜੀ ਬੰਦੇ ਆ, ਦੇਖੋ ਮੈਂ ਨਹੀਂ ਮੰਨਦਾ ਵੀ ਉਹਨਾਂ ਨੂੰ ਮਾਰ ਕੇ ਤੁਸੀਂ ਇਨਸਾਫ ਚਾਹੁੰਦੇ ਹੋ, ਠੀਕ ਹੈ, ਪਰ ਜੇ ਪਿੱਛੇ ਮੰਨ ਲੈ ਬਿਸ਼ਨੋਈ ਆ ਹੈ ਨਾ ਜਾਂ ਗੋਲਡੀ ਬਰਾੜ ਹੈ, ਉਹ ਵੀ ਨਹੀਂ ਹੈਗੇ ਐਡੇ, ਬਟ ਜਿਵੇਂ ਕਿ ਗੰਨਾ ਖਰੀਦੀਆਂ 60-65 ਲੱਖ ਦੀਆਂ, ਉਹ 60-65 ਲੱਖ ਕਿਹਨੇ ਦਿੱਤਾ? ਉਹ ਤਾਂ ਹੋਮਲੈਂਡ 'ਚ ਹੋਇਆ ਨਾ, ਪਰ ਹੋਮਲੈਂਡ ਵਾਲੇ ਬੰਦਿਆਂ ਨੂੰ ਹੱਥ ਪਾਉਣਾ ਬਾਈ ਨਿੱਕੀ ਮੋਟੀ ਗੱਲ ਨਹੀਂ ਹੈਗੀ ਮੇਰੇ ਹਿਸਾਬ ਨਾਲ। ਦੇਖ ਮੈਂ ਇੱਕ ਆਮ ਬੰਦਾ, ਨਾ ਮੇਰਾ ਯੂਟਿਊਬ 'ਤੇ ਚੈਨਲ ਹੈ ਨਾ ਕੋਈ ਇੰਸਟਾ 'ਤੇ, ਮੈਂ ਇਹ ਚਾਹੁੰਦਾ ਵੀ ਮੈਂ ਫੇਮਸ ਹੋਵਾਂ ਨਾ, ਮੈਨੂੰ ਲੋੜ ਨਹੀਂ, ਮੈਂ ਕਾਮ ਖੇਤੀ ਕਰਨ ਵਾਲਾ ਆਮ ਜ਼ਿਮੀਂਦਾਰਾਂ ਦਾ ਮੁੰਡਾ, ਬਾਈ ਨਾਲ ਹਮਦਰਦੀ ਹੈ, ਚੱਲ ਆ ਗਏ, ਪਰ ਮੇਰੇ ਹਿਸਾਬ ਨਾਲ ਯਾਰ ਨਹੀਂ। ਪਰ ਜੇ ਸਰਕਾਰਾਂ ਚਾਹੁਣ ਬਾਈ ਸਾਰਾ ਕੁਛ ਹੋ ਸਕਦਾ, ਹੁਣ ਡਿਪੈਂਡ ਸਰਕਾਰ 'ਤੇ ਹੈ, ਉਹ ਚਾਹੁੰਦੀ ਹੈ ਕਿ ਨਹੀਂ ਚਾਹੁੰਦੀ। ਇੱਕ ਮੈਂ ਤੇਰਾ ਇੱਕ ਪਰਸਨਲੀ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਕਿ ਤੂੰ ਜਦੋਂ ਨਾ ਤੂੰ ਕਿਹਾ ਸੀ ਮੂਸੇ ਵਾਲੇ ਨੂੰ ਆ ਕੇ, ਕਹਿੰਦਾ ਬਾਈ ਸਿਕਿਉਰਿਟੀ ਵੱਧ ਗਈ, ਫੈਨ ਕਦੇ ਦੂਰ ਤਾਂ ਨਹੀਂ ਹੋ ਜਾਣਗੇ, ਅਤੇ ਉਹਨੇ ਤੈਨੂੰ ਇੱਕ ਗੱਲ ਕਹੀ ਸੀ, ਠੀਕ ਹੈ, ਕਹਿੰਦਾ ਬਾਈ ਤੂੰ ਉੱਥੇ ਖੜਾ ਸੀ ਸਿੱਧਾ ਆ ਗਿਆ, ਸਾਨੂੰ ਉਹ ਪਿਆਰੇ ਹੈ ਜਿਨ੍ਹਾਂ ਦੇ ਪੈਰਾਂ 'ਚ ਚੱਪਲ ਹੈ, ਹਾਂ ਜਿਨ੍ਹਾਂ ਦੇ ਪੈਰਾਂ 'ਚ ਚੱਪਲ ਹੈ, ਜਿਹਦੇ ਗੁੱਚੀ ਵਾਲਾ ਆ ਗਿਆ, ਸਾਨੂੰ ਉਹ ਪਿਆਰਾ ਨਹੀਂ। ਮੈਨੂੰ ਉਹ ਕਹੀ ਗੱਲ 'ਤੇ ਬਾਈ ਐਂ ਲੱਗਦਾ ਕਿ ਕਾਸ਼ ਬਾਈ ਕੋਲ ਸਿਕਿਉਰਿਟੀ ਹੋਈ ਜਾਂਦੀ ਯਾਰ, ਕਿਸੇ ਨੂੰ ਨਾ ਹੀ ਲੱਗਣ ਦਾ ਲਵੇ ਤਾਂ ਜ਼ਿਆਦਾ ਵਧੀਆ ਦੀ, ਸਾਡੇ ਵਿੱਚ ਤਾਂ ਹੁੰਦਾ। ਹੁਣ ਤਾਂ ਇਹੀ ਸੋਚਦੇ ਹਾਂ, ਸਹੀ ਗੱਲ ਪੁੱਛੇ ਵੀ ਉਹ ਖਾਸ਼ਾਂ 'ਤੇ ਹੀ ਲੈ ਜਾਂਦਾ, ਆਮ ਅਸੀਂ ਉਹਨੂੰ ਗਾਲਾਂ ਦੇ ਲੈਂਦੇ, ਕੋਈ ਚੱਕਰ ਨਹੀਂ ਸੀ, ਜਿਉਂਦਾ ਤਾਂ ਰਹਿੰਦਾ ਯਾਰ, ਜਿਉਂਦਾ ਤਾਂ ਰਹਿੰਦਾ ਬਾਈ। ਪਤਾ ਕੀ ਹੈ ਤੈਨੂੰ, ਇੱਕ ਮੈਂ ਸਿੰਪਲ ਜਿਹੀਆਂ ਨਾ ਚਾਰ ਗੱਲਾਂ ਕਹਾਂ। ਤੁਸੀਂ ਪੰਜਾਬ 'ਚ ਕਿੰਨੇ ਕਲਾਕਾਰ ਹੈ? ਤੂੰ ਹਰ ਇੱਕ ਦੀ ਇੰਟਰਵਿਊ ਕੀਤੀ ਹੋਈ ਹੈ, ਜੱਟ ਬਾਬੇ ਟੈਲੀਵਿਜ਼ਨ ਤੇਰਾ ਬਹੁਤ ਮਸ਼ਹੂਰ ਹੈ। ਜਿਹੜੇ ਬੰਦੇ ਨੇ ਤੁਸੀਂ ਕਿਸੇ ਕਲਾਕਾਰ ਤੋਂ ਪੁੱਛ ਲਓ ਵੀ ਖਾਲਿਸਤਾਨ ਦੀ ਡੈਫੀਨੇਸ਼ਨ ਕੀ ਹੈ, ਤੁਹਾਨੂੰ ਕਲਾਕਾਰ ਪਤਾ ਕੀ ਕਹੂ, ਆਪ ਕੁਆਂਟ ਕੱਟ ਦੀ ਗੱਲ ਘੁਮਾਉਂਦੇ ਨੇ ਗੱਲ ਘੁਮਾਉਂਦੇ। ਤੁਹਾਨੂੰ ਪੁੱਛ ਲੂ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਕਹਿਣਗੇ ਕੱਟ ਦੀ ਇਹ ਨਾ ਸੀ। ਉਹ ਬੰਦੇ ਨੇ ਦੇਖੋ ਖਾਲਿਸਤਾਨ ਦੀ ਡੈਫੀਨੇਸ਼ਨ ਦਿੱਤੀ ਹੈ ਨਾ, ਮਹਾਰਾਜਾ ਰਣਜੀਤ ਸਿੰਘ ਦੀ ਡੈਫੀਨੇਸ਼ਨ ਦਿੱਤੀ, ਠੀਕ ਹੈ, ਹਥਿਆਰਾਂ ਬਾਰੇ ਦਿੱਤੀ ਕਿ ਜੇ 84 ਚ ਸਾਡੇ ਕੋਲ ਹਥਿਆਰ ਨਹੀਂ ਸੀ ਤਾਂ ਸਾਡਾ ਕਾਂਡ ਹੋਇਆ, ਜੇ 84 ਚ ਸਾਡੇ ਕੋਲ ਹਥਿਆਰ ਹੁੰਦੇ ਸਾਡਾ ਐਡਾ ਕਾਂਡ ਨਹੀਂ ਹੋਣਾ ਸੀ। ਇਹ ਸੱਚ ਹੈ, ਜੇ ਦਿੱਲੀ 'ਚ ਉਦੋਂ ਇੰਨਾ ਕਾਂਡ ਹੋਇਆ, ਜੇ ਆਪਣੇ ਸਭ ਕੋਲ ਉਦੋਂ ਨਾ ਹਥਿਆਰ ਹੁੰਦੇ 84 'ਚ ਤਾਂ ਐਡਾ ਕਾਂਡ ਨਹੀਂ ਹੁੰਦਾ ਸੀ, ਆਪਣੇ ਚੱਲੋ ਉੱਥੇ ਹੁੰਦਾ। ਬਟ ਵੀਰੇ ਜਿਹੜਾ ਬੰਦਾ 84 ਪੜ੍ਹਦਾ ਨਾ ਅਸਲ ਨਾ, ਉਹਨੂੰ ਪਤਾ ਵੀ ਕੀ ਹੋਇਆ ਸੀ, ਕਹਿਣ ਨੂੰ ਗੱਲਾਂ ਨੇ ਮੈਥੋਂ 20 ਮਰਵਾ ਲਓ ਹੋਰ 20 ਮਾਰ ਦੇਣਗੇ,
ਠੀਕ ਹੈ। ਅਸਲ ਦੇ ਵਿੱਚ ਜਿਹੜੀ ਹਥਿਆਰਾਂ ਦੀ ਗਹਿਕੀ ਸੀ ਨਾ ਉਹ ਇਹੀ ਗਹਿਕੀ ਸੀ ਕਿ ਜਿਹੜਾ ਤੁਹਾਡਾ 84 'ਚ ਘਾਣ ਹੋਇਆ ਇਹ ਆਉਣ ਵਾਲੇ ਤੁਹਾਨੂੰ 2030 'ਚ ਹੋਣ ਵਾਲਾ ਜਾਂ 28 'ਚ 30 'ਚ ਜਦੋਂ ਵੀ ਸਰਕਾਰਾਂ ਦੁਆਰੇ ਕਰਨਗੀਆਂ ਕਿ ਉਦੋਂ ਜੇ ਤਾਂ ਹਥਿਆਰ ਹੋਣਗੇ ਤਾਂ ਤੁਸੀਂ ਸੇਫ ਹੋ ਜਾਓਗੇ, ਪਰ ਜੇ ਹਥਿਆਰ ਭਰਾ ਨਹੀਂ ਹੋਣਗੇ ਨਾ ਫਿਰ ਤੁਸੀਂ ਨਾ ਅੱਜ ਦਾ ਜਿਹੜਾ ਹੁਣ ਅੱਜ ਜੇ ਤੁਹਾਡੇ ਘਰੇ ਕਹਾੜੀ ਪਈ ਹੈ ਜਾਂ ਕਿਰਪਾਨ ਪਈ ਹੈ ਤੁਸੀਂ ਉਹਦੇ ਨਾਲ ਥੋੜ੍ਹੀ ਲੜ ਸਕਦੇ ਹੋ। ਮਾਡਰਨ ਹਥਿਆਰ ਚਾਹੀਦੇ ਜਦੋਂ ਅਗਲੇ ਕੋਲ AK-47 ਹੈ, ਤੁਹਾਡੇ ਕੋਲ ਕਹਾੜੀ ਹੈ, ਤੁਸੀਂ ਕਹਾੜੀ ਜਾਂ ਕੁਛ ਹੀ ਆਪਣੇ ਘਰ ਸਿੰਪਲ ਹਥਿਆਰ ਹੁੰਦੇ ਤੁਸੀਂ ਉਹਦੇ ਨਾਲ ਥੋੜ੍ਹੀ ਲੜ ਸਕਦੇ ਹੋ। ਇਹ ਚੀਜ਼ਾਂ ਬਈ ਬਹੁਤ ਪ੍ਰਪੇਅਰ ਨੇ, ਪਰ ਉਹ ਬੰਦੇ ਨੂੰ ਠੀਕ ਹੈ ਮਾਰਤਾ, ਪਰ ਜੇ ਉਹ ਬੰਦਾ ਨਾ ਕਿਤੇ ਜਿਉਂਦਾ ਰਹਿੰਦਾ, ਉਹਨੇ ਇੱਕ ਗੱਲ ਕਹੀ ਸੀ, ਮੈਂ ਅੱਜ ਸਟੇਟਸ ਲਾਏ ਹੋਇਆ, ਕਹਿੰਦਾ ਟੂਪਾਕ ਨੇ ਇੱਕ ਗੱਲ ਕਹੀ ਸੀ ਕਿ ਮੈਂ ਸਮਾਜ ਤਾਂ ਇਹੋ ਜਿਹਾ ਨਹੀਂ ਸਿਰਜ ਸਕਦਾ, ਪਰ ਇੱਕ ਨਾ ਵਿਚਾਰ ਅਤੇ ਸੋਚ ਇਹੋ ਜਿਹੀ ਸਿਰਜ ਦੂੰ ਕਿ ਲੋਕ ਉਹਦੇ ਤੁਰ ਪੈਣਗੇ। ਮੇਰਾ ਅੱਜ ਨਾ ਇੰਸਟਾਗ੍ਰਾਮ 'ਤੇ ਸਟੇਟਸ ਵੀ ਲੱਗਿਆ ਹੋਇਆ ਇਹ, ਵੀ ਮੰਨ ਲਾ ਉਹ ਕਹਿੰਦਾ ਮੈਂ ਇਹੋ ਜਿਹੀ ਸੋਚ ਖੜੀ ਕਰੂੰਗਾ ਕਿ ਲੋਕ ਨਾ ਵੀ ਉਹ ਸੋਚ ਨੂੰ ਤੁਰ ਪੈਣਗੇ, ਜਿਵੇਂ ਕਿ ਹਥਿਆਰਾਂ ਨੂੰ ਪ੍ਰਪੇਅਰ ਕਰਨਾ, ਕਿ ਹਰ ਬੰਦਾ ਨਾ ਉਹ ਚੀਜ਼ ਨੂੰ ਸੋਚੂ ਕਿ ਮੈਨੂੰ ਕਿਤੇ ਜੇ ਮੈਨੂੰ ਡਰ ਹੋ ਗਿਆ ਮੇਰੇ ਘਰ ਹਥਿਆਰ ਹੈ। ਅੱਜ ਆਪਾਂ ਸਿੰਪਲ ਜਿਹੀ ਗੱਲ ਹੈ, ਤੂੰ ਵੀ ਆਪਦੇ ਕਮਰੇ 'ਚ ਸੋਟੀ ਰੱਖ ਕੇ ਪੈਂਦਾ ਵੀ ਜੇ ਕੰਧ ਕੰਧ ਟੱਪਿਆ ਚੋਰ ਮੈਂ ਸੋਟੀ ਤਾਂ ਮਾਰ ਦੂੰ, ਬਟ ਜੇ ਉਹਦੇ ਕੋਲ ਪਿਸਤੌਲ ਹੋਇਆ ਤੇਰੀ ਸੋਟੀ ਕੀ ਕਰੂੰ, ਤੂੰ ਵੀ ਸੋਚੇਂਗਾ, ਤੂੰ ਵੀ ਇੱਕ ਪੱਤਰਕਾਰ ਹੈ, ਤੂੰ ਰੋਜ਼ ਜਾਂਦਾ, ਠੀਕ ਹੈ, ਬੜੇ ਬੜੇ ਕਲਾਕਾਰਾਂ ਕੋਲ ਜਾਂਦਾ, ਪਰ ਉਹ ਬੰਦੇ ਦੀ ਸੋਚ ਨਹੀਂ ਗਲਤ ਹੈਗੀ ਸੀ, ਠੀਕ ਹੈ। ਸਾਡੇ ਸਮਾਜ ਨੇ ਉਦੋਂ ਪਤਾ ਕੀ ਆ, ਅਸੀਂ ਨਾ ਲੋਕ ਇੱਕ ਸਿਰਫ ਨੈਗੇਟਿਵ ਪੁਆਇੰਟ ਹੁੰਦਾ, ਉਹਨੇ ਬਥੇਰਾ ਕਿਹਾ ਵੀ ਮੇਰਾ ਪੋਜ਼ਿਟਿਵ ਪੁਆਇੰਟ ਹੈਗਾ ਭਾਈ, ਦੇਖ ਲਓ ਦੇਖ ਲਓ ਦੇਖ ਲਓ ਦੇਖ ਲਓ, ਕਿਸੇ ਨੇ ਸੁਣੀ ਨਹੀਂ, ਤੂੰ ਤੇਰੀਆਂ ਇੰਟਰਵਿਊਆਂ ਮੈਂ ਦੇਖਿਆ ਤੂੰ ਵਧੀਆ ਕੀਤਾ, ਬੜੇ ਪੱਤਰਕਾਰਾਂ ਨੇ ਉਹਨੂੰ ਨਿੰਦੇ ਆ, ਬਹੁਤ ਖਿੱਚਿਆ। ਅਸਲ ਨਾ ਜਿਹੜੇ ਇੱਥੇ ਪੱਤਰਕਾਰ ਹੁਣ ਲੱਗ ਰਹੇ ਨੇ ਨਾ ਉਹ ਕਾਰਨ ਇਹਨਾਂ ਨੇ ਸਭ ਤੋਂ ਵੱਧ ਚੰਗਾ ਕੀਤਾ। ਮੇਰੀ ਗੱਲ ਦੇ ਨਾ ਗੁੱਸਾ ਨਾ ਕਰੀ, ਇਹ ਜਿਹੜੇ ਬਹੁਤ ਪੱਤਰਕਾਰ ਮੈਂ ਉੱਥੇ ਦੇਖ ਕੇ ਆਇਆ, ਮੈਨੂੰ ਉੱਥੇ ਇੱਕ ਬਾਈ ਕਹਿੰਦਾ ਕੁਛ ਬੋਲਣਾ ਚਾਹੁੰਦਾ, ਮੈਂ ਕਹਿੰਦਾ ਮੈਂ ਉੱਥੇ ਬੋਲਿਆ ਨਹੀਂ, ਮੈਂ ਨਹੀਂ ਬੋਲਣਾ ਚਾਹੁੰਦਾ। ਉਹ ਪੱਤਰਕਾਰ ਕੀ ਸੀ ਨਾ, ਉਹ ਕਿਸੇ ਟੀ ਵੀ ਚੈਨਲ ਦਾ ਨਹੀਂ, ਜਿਹਦਾ ਮੈਂ ਨਹੀਂ ਨਾਂ ਲੈਂਦਾ ਉਹਦਾ, ਉਹਨਾਂ ਨੇ ਕੀ ਕੀਤਾ ਨਾ, ਉਹਦੀਆਂ ਮੈਂ ਦੇਖੀਆਂ ਨੇ ਉਦੋਂ, ਬਾਈ ਮੂਸੇਵਾਲ ਨੇ ਇਹ ਕਰਤਾ, ਮੂਸੇਵਾਲ ਦੇ ਪਿਓ ਨੇ ਉਹ ਗੱਲ ਦੱਸੀ, ਕਹਿੰਦਾ ਉਹਦੇ ਪਿਓ ਨੇ, ਮੈਨੂੰ ਬਹੁਤ ਦੁੱਖ ਹੈ ਉਹ ਗੱਲ ਸੁਣ ਕੇ, ਮੈਨੂੰ ਉਹ ਗੱਲ ਦਾ ਪਹਿਲਾਂ ਨਹੀਂ ਪਤਾ ਸੀ, 5 ਗੋਲੀਆਂ ਤੇਰੇ 5 ਵੀਰਾਂ ਦੇ ਰੱਖੀਆਂ, ਹੈ ਨਾ, ਕਿਸੇ ਕਲਾਕਾਰ ਨੇ ਗਾਇਆ, ਮੂਸੇਵਾਲ ਦੀ ਸਾਬੀ ਭੰਡਰ ਨੇ ਗਾਇਆ ਸੀ, ਕਿਸੇ ਨੇ ਲਿਖਿਆ, ਕਿਸੇ ਨੇ ਗਾਇਆ ਕੇਸ ਮੂਸੇਵਾਲ 'ਤੇ, ਵੀਰ ਫਿਰ ਉਹਦਾ ਕਸੂਰ ਕੀ ਹੈ, ਜਾਂ ਤਾਂ ਉਹਦੇ ਹਥਿਆਰਾਂ ਵਾਲੇ ਉਹਦੇ ਪ੍ਰਮੋਟ ਕਰ ਦਿਉ, ਜਾਂ ਫਿਰ ਸਾਡਾ ਸਿੱਖ ਧਰਮ ਹੈ ਜਿਹੜਾ ਹਥਿਆਰਾਂ ਬਿਨਾਂ ਹੈ ਕੀ, ਤੁਸੀਂ ਇਹਨੂੰ ਕੀ ਮੰਨਦੇ ਹੋ। ਸਾਡੇ 5 ਘਰ ਦਿੱਤੇ ਗੁਰੂ ਸਾਹਿਬਾਨਾਂ ਨੇ, ਚਾਹੇ ਮੇਰੀ ਦਾੜ੍ਹੀ ਕੱਟੀ ਹੋਈ ਹੈ, ਮੇਰੇ ਵਾਲ ਕੱਟੇ ਹੋਏ ਆ, ਪਰ ਇੱਕ ਤਾਂ ਹੈ ਨਾ ਕਿ ਵੀ ਮੰਨ ਲੈ ਅਸੀਂ ਹਥਿਆਰਾਂ ਬਿਨਾਂ ਸਾਡਾ ਧਰਮ ਨਹੀਂ ਹੈਗਾ, ਅਤੇ ਸ਼ੁਰੂ ਤੋਂ ਹੀ ਸਾਡੇ ਧਰਮ ਨੂੰ, ਹਿੰਦੂ ਧਰਮ ਨੂੰ ਕਿਹਨੇ ਬਚਾਏਗਾ, ਹਿੰਦੂ ਧਰਮ ਨੂੰ ਕਿਹਨੇ ਬਚਾਇਆ, ਸਿੱਖਾਂ ਨੇ, ਠੀਕ ਹੈ, ਕਾਹਦੇ ਨਾਲ ਬਚਾਇਆ, ਹਥਿਆਰਾਂ ਨਾਲ। ਫਿਰ ਤੁਸੀਂ ਅੱਜ ਹਥਿਆਰਾਂ ਨੂੰ ਮਾੜਾ ਕਿਵੇਂ ਕਹਿ ਰਹੇ ਹੋ, ਠੀਕ ਹੈ ਵੀ ਸਰਕਾਰਾਂ ਹੁਣ ਠੀਕ ਹੈ ਵੀਰੇ, ਜਿਹਦੀ ਹੁਣ ਸਰਕਾਰ ਹੁੰਦੀ ਆ ਮੌਕੇ 'ਤੇ ਨਾ ਪਤਾ ਕੀ ਆ, ਇਹ ਬਹੁ ਗੱਲਾਂ ਡਾਂਦਾ, ਇਹ ਕੁਛ ਨਹੀਂ ਯਾਰ, ਸਾਰੇ ਬਿਸ਼ਨੋਈ ਵਰਗੇ ਕੁਛ ਨਹੀਂ, ਏਜੰਸੀਆਂ ਦੇ ਬੰਦੇ ਨੇ, ਠੀਕ ਹੈ। ਇਹ ਨਾ ਤੂੰ ਇੱਕ ਨਾ ਤੂੰ ਮੇਰੀ ਇੱਕ ਗੱਲ ਯਾਦ ਰੱਖੀ, ਆਹ ਰਿਕਾਰਡ ਕਰਕੇ ਪਾਈ ਭਾਵੇਂ ਨਾ ਪਾਈ, ਇਕੱਲਾ ਮੂਸੇਵਾਲ ਨਹੀਂ ਮਰਿਆ, ਜਿਹੜਾ ਕਲਾਕਾਰ ਗੈਂਗਸਟਰਾਂ ਨੂੰ ਏਜੰਸੀਆਂ ਨੂੰ ਪੈਸੇ ਦੇਣੋਂ ਹਟੂ, ਉਦੋਂ ਬਾਅਦ ਇੱਕ ਦੋ ਕਲਾਕਾਰ ਹੋਰ ਮਰਨਗੇ। ਇਹ ਸਭ ਤੋਂ ਕੀ ਸੀ ਨਾ, ਇਹ ਦਿਨੋਂ ਹਟ ਗਏ ਕਿਸੇ ਨੂੰ ਪੈਸੇ, ਮੇਰਾ ਦਿਲ ਕਹਿੰਦਾ ਪੈਸੇ ਦੇਣ ਵਟ ਗਿਆ। ਦੂਜੇ ਕਲਾਕਾਰਾਂ ਨੂੰ ਹੋ ਗਿਆ ਵੀ ਜੇ ਇਹਨੂੰ ਮਾਰਤਾ, ਦੂਜੇ ਉਹਨਾਂ ਨੂੰ ਗੈਂਗਸਟਰਾਂ ਨੂੰ ਹੋ ਗਿਆ ਸੋਰੀ, ਕਿ ਜੇ ਇਹਨੂੰ ਮਾਰਤਾ ਤਾਂ ਬੜੇ ਕਲਾਕਾਰ ਡਰ ਜਾਣਗੇ, ਅਤੇ ਡਰ ਵੀ ਗਏ ਬਾਈ। ਹੁਣ ਪਰਮੇਸ਼ ਵਰਮੇ ਨੂੰ ਤੁਸੀਂ ਕੀ ਮੰਨਦੇ ਹੋ, ਜਿਉਂਦਾ? ਮੈਂ ਤੁਹਾਨੂੰ ਕਦੇ ਵੀ ਜਿਉਂਦਾ ਨਹੀਂ ਮੰਨਦਾ, ਮੈਂ ਕਦੇ ਪਰਮੇਸ਼ ਵਰਮਾ ਨੂੰ ਜਿਉਂਦਾ ਨਹੀਂ ਮੰਨਦਾ, ਜਿਉਂਦਾ ਇਸ ਲਈ ਨਹੀਂ ਮੰਨਦਾ, ਉਹਦੇ ਗੋਲੀ ਵੱਜੀ ਸੀ, ਉਹਦੀ ਕਿਸਮਤ ਚੰਗੀ ਸੀ ਬਚ ਗਿਆ, ਮਾਰਨ ਵਾਲੇ ਨੇ ਤਾਂ ਕਸਮ ਨਹੀਂ ਛੱਡੀ ਸੀ, ਠੀਕ ਹੈ, ਉਹਦੇ ਪੱਟ 'ਤੇ ਇੱਥੇ ਬੈਕ 'ਤੇ ਗੋਲੀ ਵੱਜ ਗਈ, ਬਚ ਗਿਆ, ਪਰ ਮਾਰਨ ਵਾਲੇ ਐਂ ਥੋੜ੍ਹੀ ਮਾਰੀ ਸੀ ਵੀ ਤੈਨੂੰ ਮੈਂ ਇੱਕ ਗੋਲੀ ਮਾਰ ਕੇ ਵਾਰਨਿੰਗ ਦੇਣਾ, ਉਹਨੇ ਤਾਂ ਬਾਈ ਮਾਰਨਾ ਸੀ। ਅਤੇ ਇਹ ਵਿਚਾਰੇ ਦੇ ਚਲੋ ਜੋ ਹੋ ਗਿਆ ਬਹੁਤ ਦੁੱਖ ਹੈ, ਪਰ ਇਹ ਚੀਜ਼ਾਂ ਯਾਰ ਪੰਜਾਬ ਦਾ ਮਾਹੌਲ ਖਰਾਬ ਕਰਦੀਆਂ, ਜਿਵੇਂ ਉਹ ਰੰਗਰੇਟਾ ਹੈ ਨਾ, ਉਹ ਰੰਗਰੇਟਾ ਸਾਲਾ, ਨਾ ਬੰਦਾ ਨਾ ਬੰਦੇ ਦੀ ਕਿਸਮ, ਆਪਦੇ ਆਪ ਨੂੰ ਡਾਕਟਰ ਕਹਿੰਦਾ, ਮੈਨੂੰ ਤਾਂ ਐਵੇਂ ਨਹੀਂ ਪਤਾ ਵੀ ਡਾਕਟਰ ਹੈ ਕਾਹਦਾ, ਕਈ ਪਤਾ ਇਹ ਹੁੰਦਾ ਕਿਸੇ ਨੇ PhD ਕਰ ਲਈ ਕਿਸੇ ਲੈਵਲ 'ਤੇ, ਉਹ ਡਾਕਟਰ ਬਣ ਗਿਆ, ਜਾਂ ਕੋਈ ਮੈਡੀਕਲ ਲਾਈਨ 'ਚ ਜਾਂ ਪਸ਼ੂ ਲਾਈਨ 'ਚ ਕਿਸੇ ਵੀ, ਮੈਂ ਕਹਿੰਦਾ ਉਹ ਬੰਦੇ ਨੂੰ, ਉਹ ਬੰਦੇ ਨੂੰ ਤੁਸੀਂ ਮੰਨਦੇ, ਉਹਨੂੰ ਏਜੰਸੀਆਂ ਪੈਸੇ ਦਿੰਦੀਆਂ, ਪੰਜਾਬ ਦਾ ਮਾਹੌਲ ਖਰਾਬ ਕਰਨਾ, ਠੀਕ ਹੈ। ਹੁਣ ਉਹ ਬੰਦਾ ਇੱਕ ਅੰਮ੍ਰਿਤਸਰ ਜਾ ਕੇ ਉਹਦੀ ਜਗਦੀਸ਼ ਟੈਟਲ ਦੀ ਸੀ ਨਾ ਫੋਟੋ ਪਾ ਕੇ ਖੜਦਾ, ਤੂੰ ਨਫ਼ਰਤ ਕਰਦਾ, ਮੈਂ ਨਫ਼ਰਤ ਕਰਦਾ, ਸਿੱਖ ਭਾਈਚਾਰੇ ਨਾਤੇ 'ਤੇ ਆਪਾਂ ਜਿੰਨੇ ਬੰਦੇ ਨਫ਼ਰਤ ਕਰਦੇ, ਅਤੇ ਉਹਨੇ ਫੋਟੋ ਪਾਈ ਕਿਉਂ ਪਾਈ, ਉਹ ਵੀ ਅੰਮ੍ਰਿਤਸਰ ਸਾਡੀ ਐਡੀ ਪਵਿੱਤਰ ਜਗ੍ਹਾ 'ਤੇ, ਏਜੰਸੀਆਂ ਦਾ ਕੰਮ ਹੈ ਵੀਰੇ ਇਹ, ਮੂਸੇਵਾਲ ਦਾ ਜਿਹੜਾ ਕਤਲ ਹੈ ਨਾ, ਇਹ ਏਜੰਸੀਆਂ ਦਾ ਕਤਲ ਹੈ, ਮੈਂ ਨਹੀਂ ਮੰਨਦਾ, ਗੈਂਗਸਟਰਵਾਦ ਨਾਲ ਤਾਂ ਇੱਕ ਜੋੜ ਕੇ ਨਾ ਗੇਮ ਭਮਾਈ ਜਾ ਰਹੀ ਹੈ, ਇਹ ਏਜੰਸੀਆਂ ਦਾ ਕਤਲ, ਅਤੇ ਏਜੰਸੀਆਂ ਇਹ ਕਤਲ ਨੂੰ ਕਦੇ ਵੀ ਬਾਹਰ ਨਹੀਂ ਆਉਣ ਦੇਣਗੇ। ਅਸੀਂ ਮਰ ਜਾਵਾਂਗੇ ਇੱਥੇ, ਹੁਣ ਮਤਲਬ ਮੈਂ ਵੀ ਹੁਣ ਜਾਣਾ, ਬੱਚਿਆਂ ਨੂੰ ਛੱਡ ਕੇ ਆਊਂਗਾ, ਵਾਪਸ ਆਊਂਗਾ, ਠੀਕ ਹੈ,
ਨਾਲ ਦੋਸਤ ਮੁੰਡੇ ਉੱਥੇ ਡਿੱਕੀ ਜਾਂਦੇ ਆ, 7-8 ਮੁੰਡੇ, ਖੁਸ਼ੀ ਆ ਮੁੰਡਾ, ਹੋਰ ਨੇ ਬੜੇ ਮੁੰਡੇ ਆ, ਉਹ ਆਉਣਗੇ ਸਾਰੇ, ਠੀਕ ਹੈ। ਪਰ ਉੱਥੇ ਅਸੀਂ ਇੱਕ ਸਿਰਫ ਮੇਰੇ ਹਿਸਾਬ ਨਾਲ ਕੈਂਡਲ ਮਾਰਚ ਹੀ ਕੱਢ ਸਕਾਂਗੇ। ਪਰ ਮੈਂ ਨਹੀਂ ਮੰਨਦਾ ਵੀ ਇਹ ਕੰਮ ਏਜੰਸੀਆਂ ਦੇ ਆ, ਵੀ ਇਨਸਾਫ ਨਹੀਂ ਹੋ ਸਕਦਾ ਯਾਰ, ਜੇ ਸੱਚੀ ਗੱਲ ਮੰਨੇ। ਬਾਕੀ ਭਰਾ ਦੇਖ, ਤੂੰ ਤੇਰਾ ਕੀ ਦਿਲ ਕਹਿੰਦਾ, ਮਿਲੂ? ਬਹੁਤ ਬਈ ਮਾਮਲੇ ਪੈਂਡਿੰਗ ਨੇ, ਜੇ ਤਾਂ ਲੋਕ ਕਿਵੇਂ, ਹਾਂ ਹੁਣ ਕਿਵੇਂ ਖੜੇ ਨੇ ਲੋਕ, ਇਸ ਤਰ੍ਹਾਂ ਖੜੇ ਰਹੇ ਫਿਰ ਤਾਂ ਮਜਾਲ ਨਹੀਂ ਸਰਕਾਰਾਂ ਦੀ ਕਿ ਹਿੱਲ ਜਾਣਗੀਆਂ ਕਿਸੇ ਪਾਸੇ। ਜੇ ਤਾਂ ਲੋਕ ਜਿਵੇਂ ਅੱਜ ਖੜੇ ਆ, ਖੜੇ ਰਹੇ ਤਾਂ ਇਨਸਾਫ ਮਿਲ ਜੂ। ਲੱਗਦਾ ਵੀ ਆ ਵੀ ਉਹ ਬੰਦਾ ਇੰਨਾ ਕੁਛ ਕਮਾ ਗਿਆ ਪਿੱਛੇ, ਵੀ ਗੱਲ 'ਤੇ ਗੋਡਾ ਰੱਖ ਲੈਣਗੇ ਲੋਕ, ਮੈਨੂੰ ਲੱਗਦਾ। ਮੈਂ ਇੱਕ ਗੱਲ ਕਹਿਣਾ ਵੀਰੇ, ਮੌਤ ਹਰ ਇੱਕ ਨੂੰ ਆਉਣੀ ਹੈ, ਉਹਦੇ ਮਾਂ ਪਿਓ ਨੂੰ ਦੇਖ ਕੇ ਬਹੁਤ ਦੁੱਖ ਆਉਂਦਾ, ਠੀਕ ਹੈ। ਮੌਤ ਆਪਾਂ ਨੂੰ ਵੀ ਆਉਣੀ ਹੈ, ਪਰ ਇਹੋ ਜਿਹੀ ਮੌਤ ਵੀ ਮੈਂ ਨਹੀਂ ਦੇਖੀ ਇਤਿਹਾਸ 'ਚ ਜਿੰਨਾ ਕੁ ਮੈਂ। ਮੈਂ ਜਾਂਦੇ ਜਾਂਦੇ ਦੱਸ ਦਿੰਦਾ, ਮੈਂ ਮਾਤਾ ਕੋਲ ਬੈਠਾ ਸੀ, ਕਈ ਦਿਨ ਹੋ ਗਏ। ਮਾਤਾ ਭਾਵੁਕ ਹੋ ਜਾਂਦੀ ਹੈ ਮਾਤਾ। ਮੈਂ ਮਾਤਾ ਨੂੰ ਕਿਹਾ, ਮਹਾਂ ਮਾਮਾ ਮੇਰੀ ਭਾਵੁਕ ਕਿਉਂ ਹੁੰਦੀ ਹੈ? ਮਹਾਂ ਕੋਈ ਵੀ ਆ, ਕਿਸੇ ਨੇ 10 ਸਾਲ ਬਾਅਦ 'ਚ, 10 ਸਾਲ ਪਹਿਲਾਂ, ਸਭ ਨੇ ਮਰਨਾ ਵਾ। ਮਹਾਂ ਪਰ ਐਸੀ ਮੌਤ ਆ ਨਾ ਕਿਹੜੀ, ਇਹ ਕਰਮ ਵਾਲੇ ਨੂੰ ਮਿਲਦੀ ਆ ਮਹਾਂ, ਕਰਮ ਵਾਲੇ ਨੂੰ ਮਿਲਦੀ। ਅੱਜ ਦੇਖੋ ਵੀਰੇ, ਮਰ ਜਾਂਦਾ ਅਗਲਾ ਸਿਵਿਆਂ 'ਚ ਸੈਂ 'ਤੇ ਆਉਂਦਾ, ਫੁੱਲ ਜਦੋਂ ਫੁੱਲ ਚੁੱਕੇ ਹੁੰਦੇ ਆ, ਉਦੋਂ ਬਾਅਦ ਉੱਥੇ ਕੋਈ ਗੇੜਾ ਨਹੀਂ ਮਰਦਾ, ਠੀਕ ਹੈ। ਅੱਜਾ ਬਾਈ ਦੀ ਸਮਾਧ ਹੈ, ਮੇਲਾ ਲੱਗਿਆ ਪਿਆ ਹੈਗਾ, ਠੀਕ ਹੈ। ਦੁਨੀਆ ਆਉਂਦੀ ਹੈ, ਦੁਨੀਆ ਮੰਨੀ ਜਾਂਦੀ ਹੈ ਕਿ ਹਾਂ ਬਈ। ਇੱਕ ਬੰਦਾ ਨਾ ਇੱਥੇ, ਮੈਂ ਫੋਟੋ ਖਿੱਚਣ ਲੱਗ ਗਿਆ, ਮੇਰੇ ਘਰਾਣੀ ਉੱਧਰ ਖੜੀ, ਮੈਂ ਕਿਹਾ ਵੀ ਫੋਟੋ ਖਿੱਚੀ ਬਾਈ, ਅਤੇ ਉਹ ਬਾਈ ਨੇ ਨਾ ਇਮੋਸ਼ਨਲ ਜਿਹਾ ਹੋ ਕੇ ਕਹਿੰਦਾ, ਉਹ ਲੇਡੀਜ਼ ਇੱਧਰ ਖੜੀ ਸੀ, ਮੈਨੂੰ ਕਹਿੰਦਾ ਵੀ ਮੈਂ ਖਿੱਚ ਦਿੰਦਾ। ਦੇਖੋ ਨਾ ਬੰਦੇ ਨੇ ਨਾ ਪਤਾ ਨਹੀਂ ਕਿਉਂ 2-3 ਫੋਟੋਆਂ ਖਿੱਚ ਕੇ, ਬਾਈ ਕਹਿੰਦਾ ਦੇਖੀ ਵਧੀਆ ਆਈਆਂ। ਮੈਂ ਯਾਰ ਵਧੀਆ ਆਈਆਂ ਜਾਂ ਨਾ ਆਈਆਂ ਕੋਈ ਚੱਕਰ ਨਹੀਂ। ਅਸਲ 'ਚ ਇੱਕ ਉਰੇ ਆਪਾਂ ਜੁੜਦੇ ਹਾਂ, ਉਰੇ ਇਕੱਠੇ ਹੁੰਦੇ ਹਾਂ, ਇੱਕ ਭਾਈਚਾਰਾ ਵੀ ਆਪਣਾ ਜੋੜ ਗਿਆ ਇਹ ਬੰਦਾ, ਕਿਉਂਕਿ ਉਰੇ ਆਪਾਂ ਆਉਂਦੇ ਹਾਂ, ਕੋਈ ਮਿਲਦਾ ਹੈ ਨਾ, ਕੋਈ ਕਿੱਥੋਂ ਆ ਗਿਆ ਕਿੱਥੋਂ ਆ ਗਿਆ, ਇਹ ਇੱਕ ਕਰ ਗਿਆ। ਕੈਮਰਾ ਤੇਰੇ ਕੋਲ ਨਾ, ਤੂੰ ਕਿਸੇ ਬੰਦੇ ਕੋਲ ਜਾ ਕੇ ਪੁੱਛ ਲਾ, ਜਾਂ ਤਾਂ ਕੋਈ ਬੰਦਾ ਤੇਰੀ ਗੱਲ ਦਾ ਜਵਾਬ ਦੇਊ, ਜਾਂ ਉਹਦੇ ਅੱਖਾਂ 'ਚੋਂ ਪਾਣੀ ਆ ਜੂ ਤੇ ਪਰੇ ਮੂੰਹ ਕਰ, ਰੋਣ ਲੱਗ ਜਾਂਦੇ, ਠੀਕ ਹੈ। ਕੋਈ ਇੱਥੇ 1-2% ਬੰਦੇ ਹੈਗੇ ਆ, ਮੈਂ ਦੇਖਿਆ ਅੱਜ ਵੀ ਨੋਟ ਕੀਤੇ ਆ, ਵੀ ਉਹ ਕੀ ਕਰਦੇ ਆ, ਖੜ ਕੇ ਬਾਈ ਫੋਟੋ ਇੱਧਰੋਂ ਖਿੱਚੀ ਹੋਈ, ਬਾਈ ਦੁੱਖ ਆਉਂਦਾ ਉਹਨਾਂ ਨੂੰ ਦੇਖ ਕੇ ਨਾ, ਆਪਦਾ ਮਨ ਦੁਖੀ ਨਾ ਵੀ ਪਤੰਦਰੋ ਯਾਰ, ਤੁਸੀਂ ਐਂ ਤਾਂ ਦੇਖ ਲਓ ਖੜੇ ਕਿੱਥੇ ਹੋ। ਬਾਈ ਗੱਲ ਉਹੀ ਹੁੰਦੀ ਆ ਹੁਣ, ਕਿਵੇਂ ਉਹ ਉੱਥੋਂ ਮੁੜਦੇ ਆ, ਮਾਨਸ ਵਾਲੀ ਜਿਹੜੀ ਕੈਂਚੀ ਇੱਧਰ ਨੂੰ ਮੁੜਦੇ ਆ ਨਾ, ਪੈਰ ਮੈਂ ਬਾਈ ਨਾਲ ਗੱਲ ਕਰੇ, ਹਾਂ ਖਿੱਚਣ ਦੇ ਚਲੇ ਜਾਂਦੇ ਨੇ ਪੈਰ ਪਿੱਛੇ ਨੂੰ, ਵੀ ਯਾਰ ਉਰੇ ਆ ਕੇ ਕੈਮਰਾ ਕੱਢਣ ਨੂੰ ਜੀ ਨਹੀਂ ਕਰਦਾ, ਕਿਸੇ ਨਾਲ ਗੱਲਬਾਤ ਕਰਨ ਨੂੰ ਜੀ ਨਹੀਂ ਕਰਦਾ, ਪਰ ਇਹ ਹੁੰਦਾ ਵੀ ਬੰਦੇ ਜੁੜੇ ਹੋਏ ਨੇ, ਉਹਨਾਂ ਤੱਕ ਆਵਾਜ਼ ਪਹੁੰਚਾਉਣੀ ਆ। ਇੱਕ ਤੁਹਾਡੀ ਇਹ ਵੀ ਵਧੀਆ ਗੱਲ ਹੈ ਕਿ ਤੁਸੀਂ ਲੋਕਾਂ ਤੱਕ ਆਵਾਜ਼ ਪਹੁੰਚਾਉਂਦੇ ਹੋ, ਚੰਗੀ ਗੱਲ ਹੈ ਕਿ ਲੋਕਾਂ ਨੂੰ ਪਤਾ ਲੱਗਦਾ, ਪਰ ਇੱਕ ਗੱਲ ਇਹ ਵੀ ਹੈ, ਅਤੇ ਹਰ ਇੱਕ ਪੱਤਰਕਾਰ ਨਹੀਂ ਆਵਾਜ਼ ਪਹੁੰਚਾਉਣ ਆਉਂਦਾ, ਵਿੱਚ ਬੜਾ ਆਪਦਾ ਮਿਰਚ ਮਸਾਲਾ ਲਾ ਕੇ ਵਿੱਚ ਆਉਂਦੇ ਆ। ਇੱਕ ਬੰਦੇ ਨੇ ਨਾ ਯੂਟਿਊਬ 'ਤੇ ਪਾਈ ਪਈ, ਪਤਾ ਨਹੀਂ ਮੂਸੇਵਾਲ ਦੀ ਸਮਾਧ 'ਤੇ ਆ ਕੇ, ਪਤਾ ਨਹੀਂ ਉਹਦੇ ਦੂਜੇ ਜਨਮ ਵਾਲਾ ਮੁੰਡਾ ਰੋਇਆ ਯਾਰ, ਉਹਨੂੰ ਮਰੇ ਨੂੰ ਤਾਂ ਅਜੇ 3 ਮਹੀਨੇ ਹੋਏ, ਮਰਿਆ ਤਾਂ ਆਪਾਂ ਕਹਿ ਨਹੀਂ ਸਕਦੇ, ਉਹਨੂੰ ਅਮਰ ਹੋਏ ਨੂੰ ਤਾਂ 3 ਮਹੀਨੇ ਹੋਏ ਆ, ਅਤੇ ਉਹਦੇ ਦੂਜਾ ਜਨਮ ਲੈ ਕੇ ਜਵਾਕ ਕਿੱਥੋਂ ਆ ਗਿਆ? ਉਹ ਇੰਸਟਾ 'ਤੇ ਉਹਨੇ ਲਿਖ ਕੇ ਪਾ ਰੱਖਿਆ, ਲੈ ਬਾਈ ਉਰੇ ਆਈ ਭਰਾ, ਤੂੰ ਤਾਂ ਵੈਸੇ ਹੀ ਲੰਘਿਆ ਜਾਂਦਾ, ਤੇਰੀ ਫੋਟੋ ਬਾਹਲੀ ਸੋਹਣੀ ਲੱਗੀ ਯਾਰ, ਬਾਈ ਦੀ ਫੋਟੋ ਦਿਖਾ ਯਾਰ। ਲੈ ਦੇਖ ਲਓ ਇਸ ਤਰ੍ਹਾਂ ਬਾਈ ਦੇ ਜਿਹੜੇ ਟੈਟੂ ਨੇ ਇਸ ਤਰ੍ਹਾਂ ਛਪਣ ਲੱਗ ਗਏ ਬਾਹਾਂ ਦੇ ਯਾਰ, ਕੀ ਛੋਟੀ ਮੋਟੀ ਗੱਲ ਹੈ? ਕੀ ਛੋਟੀ ਮੋਟੀ ਗੱਲ ਹੈ? ਨਾ ਨਾ ਭਰਾ ਯਾਰ, ਦੇਖੋ ਲੋਕ ਆਪਦੇ ਨਾ ਭਰਾਵਾਂ ਦੇ ਮਾਂ ਪਿਓ ਦੇ ਨਹੀਂ ਉਹ ਕਰਦੇ, ਅਤੇ ਬਾਈ ਨੇ ਤਾਂ ਯਾਰ ਜਮਾਂ, ਅਤੇ ਬਾਕੀ ਛਾਪਣ ਵਾਲੇ ਨੇ ਵੀ ਕਮਾਲ ਹੀ। ਕਿੱਥੋਂ ਬਣਾਇਆ ਬਾਈ? ਮਲੌਦ ਤੋਂ ਬਣਵਾਇਆ ਸੀ ਵੀਰੇ। ਸੋਨੂੰ ਤੋਂ ਮਲੌਦ ਵਾਲੇ ਤੋਂ? ਮਲੌਦ ਵਾਲਾ ਸੋਨੂੰ ਨਹੀਂ ਸੀ, ਪੂਰਾ ਡਰੈਸ ਦੱਸੋ, ਬਹੁਤ ਵਧੀਆ ਬਣਾਇਆ ਬੰਦੇ ਨੇ। ਇਹ ਮਰੇਲਕੋਟ ਲਈ ਲਾਭਿਆ ਵੀਰੇ, ਮਲੌਦ ਉਹਨਾਂ ਨੇ ਬਣਾਇਆ ਸੀ ਵੀਰ, ਉਹਨਾਂ ਨੇ। ਹਾਂ ਸੋਨੂੰ ਨੇ ਕਿਹੜਾ ਅੰਮ੍ਰਿਤਧਾਰੀ ਆ ਮੁੰਡਾ ਕਿਹੜਾ? ਜੀ ਹਾਂਜੀ ਵੀਰੇ, ਅੰਮ੍ਰਿਤਧਾਰੀ, ਬਹੁਤ ਸੋਹਣਾ ਹੁਣ ਉਹ ਕੁੱਪ ਦੇ ਲੱਭਿਆ ਉਹਨਾਂ ਦਾ ਮੇਰੇ ਖਿਆਲ, ਹਾਂ ਮਲੌਦ ਆ ਵੀਰ। ਠੀਕ ਆ ਬੜੇ ਭਾਈ, ਬਹੁਤ ਸੋਹਣਾ। ਤੁਸੀਂ ਕਿੱਥੋਂ ਆਏ ਵੀਰੇ? ਤੁਸੀਂ ਗੱਲਬਾਤ ਰੱਖੀ, ਠੀਕ ਠੀਕ ਆ ਬਾਈ ਜੀ, ਓਕੇ।